Students, next topic is enantiomerism. First, you'll define enantiomers. You'll say isomers whose molecular structures are non-superimposable mirror images of each other and which rotate the plane of polarized light equally but in opposite directions are known as enantiomers, and this phenomena is known as enantiomerism. So to explain this, then you'll read out the above paragraph that there was a scientist. This is just to explain you need to remember its definition, what are isomers, what are enantiomers, and what is enantiomerism. Then enantiomerism we already studied is due to the presence of non-superimposable mirror images. ਉਹਦੇ ਲਈ ਕੀ ਕੰਡੀਸ਼ਨ ਹੈ ਬੇਟਾ? there were two conditions. There should not be any center of symmetry and there should not be a plane of symmetry. So ਇਸ ਤਰ੍ਹਾਂ ਦੇ molecules which are chiral, which are having 4 different groups attached to a carbon. So this is a chiral compound CH3CHOH COOH, and this carbon is chiral carbon because 4 different groups have been attached to this carbon. ਸੋ ਬੱਚੇ ਇਸ ਤਰ੍ਹਾਂ ਦੀਆਂ ਜਿਹੜੀ ਬਣਾਵਾਂਗੇ, ਜਾਂ ਫਿਰ ਮਿਥਾਈਲ 1 ਬਿਊਟੇਨੋਲ ਟੈਟਰਾਹਾਈਡਰਲ ਸਟਰਕਚਰ ਤੁਸੀਂ ਕੱਲ੍ਹ ਪਰਸੋਂ ਵਾਲੇ ਲੈਕਚਰ 'ਚ ਦੇਖੀ ਹੈ. ਸੋ ਵੈਨਐਵਰ ਦੇਰ ਇਜ਼ ਸਮ ਐਲੀਮੈਂਟ ਆਫ ਸਿਮਟਰੀ, ਫੋਰ ਐਗਜ਼ਾਮਪਲ ਇਨ ਦਾ ਗਿਵਨ ਐਗਜ਼ਾਮਪਲ ਕਿ ਕਾਰਬਨ ਨੂੰ ਕੋਈ 2 ਗਰੁੱਪ ਵੀ ਸੇਮ ਹੋ ਜਾਣ ਚਾਰਾਂ 'ਚੋਂ, ਦੈਨ its mirror image becomes superimposable. So both the images are superimposable on each other. ਤਾਂ ਉੱਥੇ ਜਾ ਕੇ ਬੇਟਾ ਜਿਹੜਾ enantiomerism ਹੈ ਖ਼ਤਮ ਹੋ ਜਾਂਦਾ ਹੈ. ਉਹਦੇ ਲਈ ਜਿਹੜੀ ਫੰਡਾਮੈਂਟਲ ਕੰਡੀਸ਼ਨ ਹੈ ਮੋਲੀਕਿਊਲ ਲਈ ਇਜ਼ ਦੈਟ enantiomer molecules should be non-superimposable, ਅਤੇ ਉਹਦੇ ਲਈ ਤੁਹਾਨੂੰ ਦੱਸਿਆ ਕਿ there should be no center of symmetry and there should be no plane of symmetry. ਸੋ ਆਹ ਦਿਖਾਇਆ ਹੋਇਆ ਬੇਟੇ ਦੋ enantiomers ਲਈ ਮਿਰਰ ਇਮੇਜ ਲਈ ਆਪਣੀ ਲੈਬ ਦੇ ਵਿੱਚ ਬਾਲ ਸਟਿਕ ਹੈਗੀਆਂ ਨੇ, ਬਾਲਸ ਐਂਡ ਸਟਿਕਸ. ਸੋ ਬਲੈਕ ਕਾਰਬਨ ਆ ਜਿਹੜੀ ਕਾਰਬਨ ਨੂੰ ਰਿਪਰੈਜ਼ੈਂਟ ਕਰਦੀ ਹੈ, ਕਹਿ ਲਓ ਕਿ ਵਾਈਟ ਆ ਪਿਛਲੀ ਬਾਲ ਹਾਈਡਰੋਜਨ ਹੈ, ਅਜ਼ਿਊਮ ਕਰ ਲਓ. ਉੱਪਰਲੇ ਨੂੰ ਬਲੂ, ਅਲੱਗ-ਅਲੱਗ ਗਰੁੱਪਸ ਨੇ 4 ਦਿਖਾਏ ਹੋਏ. ਇਟਸ ਮਿਰਰ ਇਮੇਜ ਜੇ ਅਸੀਂ ਦੂਸਰੇ ਪਾਸੇ ਲਾ ਦਈਏ ਤਾਂ ਇਸ ਤਰ੍ਹਾਂ ਦਾ ਬਣਦਾ ਹੈ. ਸੋ ਦੀਸ ਆਰ 2 ਮਿਰਰ ਇਮੇਜਸ ਆਫ ਈਚ ਅਦਰ. ਇਸ ਤਰ੍ਹਾਂ ਬਿਲਡ ਕਰ ਲਿਆ ਆਪਾਂ CABCD ਮੋਲੀਕਿਊਲ. ਅੱਛਾ, ਹੁਣ ਜੇ ਅਸੀਂ ਜਿਹੜੇ ਨਾਨ ਸੁਪਰ ਇੰਪੋਜ਼ੇਬਲ ਮਿਰਰ ਇਮੇਜਸ ਨੇ ਉਹਦੇ 'ਚ ਜੇ ਅਸੀਂ ਬਟ ਉੱਪਰਲਾ ਬਲੂ ਵਾਲਾ ਜਿਹੜਾ ਐਟਮ ਹੈ ਇੱਕ, ਇਹਨੂੰ ਜੇ ਪਕੜ ਲਈਏ ਅਤੇ ਬਾਕੀ ਦੇ 3 ਆ ਜਿਹੜੇ ਦੇ ਕੈਨ ਬੀ ਰੋਟੇਟਡ, ਕਿਉਂਕਿ ਆਹ ਸਿੰਗਲ ਬੌਂਡ ਆ ਜਿਹੜੇ ਇਹਦੇ ਅਰਾਊਂਡ ਰੋਟੇਸ਼ਨ ਪੋਸੀਬਲ ਹੈ. ਇਸ ਲਈ ਆਹ ਤਿੰਨੋਂ ਜਿਹੜੇ ਗਰੁੱਪਸ ਨੇ ਇਹਨਾਂ ਦੀਆਂ ਪੋਜੀਸ਼ਨਸ ਅਸੀਂ ਜਦੋਂ ਇਹਨੂੰ ਉੱਪਰਲੀ ਸਟਿਕ ਨੂੰ ਕਾਰਬਨ ਨੂੰ ਘੁਮਾਵਾਂਗੇ ਉੱਪਰਲੇ ਬਲੂ ਨੂੰ ਪਕੜ ਕੇ, ਦੈਨ ਦੇ ਕੈਨ ਬੀ ਰੋਟੇਟਡ. ਤਾਂ ਜਦੋਂ ਇਸ ਵਾਲੇ ਨੂੰ ਰੋਟੇਟ ਕਰਨ ਦੀ ਕੋਸ਼ਿਸ਼ ਕਰੀਏ, ਜਿੰਨੀਆਂ ਮਰਜ਼ੀ ਟਰਨਸ ਐਂਡ ਟਵਿਸਟ ਦੇਈਏ ਇਹਨੂੰ, ਵੀ ਕੈਨ ਨਾਟ ਸੁਪਰ ਇੰਪੋਜ਼ ਦਿਸ ਮਿਰਰ ਇਮੇਜ ਔਨ ਦਾ ਫਸਟ ਵਨ. ਕਿ ਇਹਦੇ ਉੱਤੇ ਰੈੱਡ ਨੂੰ ਅਸੀਂ ਕਰਨ ਦੀ ਕੋਸ਼ਿਸ਼ ਕੀਤੀ. ਲੈਟਸ ਟੇਕ ਰੈੱਡ ਟੂ ਦਾ ਲੈਫਟ ਹੈਂਡ ਸਾਈਡ, ਕਿਉਂਕਿ ਇਹਦਾ ਲੈਫਟ ਹੈਂਡ ਸਾਈਡ 'ਤੇ ਹੈ. ਜੇ ਰੈੱਡ ਨੂੰ ਲੈਫਟ ਹੈਂਡ ਸਾਈਡ 'ਤੇ ਲੈ ਕੇ ਜਾਂਦੇ ਹਾਂ ਤਾਂ ਇਹਨੂੰ ਇੱਥੇ ਸ਼ਿਫਟ ਕਰ ਲਿਆ, ਵਾਈਟ ਇੱਥੇ ਆ ਗਿਆ ਅਤੇ ਗਰੀਨ ਅੱਗੇ ਚਲਿਆ ਗਿਆ, ਤਾਂ ਆਹ ਇਮੇਜ ਬਣ ਗਈ. ਸੋ ਇਹਨੂੰ ਟਰਨ ਕਰਕੇ ਆਹ ਜਿਹੜੇ ਮੋਲੀਕਿਊਲਸ ਨੇ ਇਹਨਾਂ ਨੂੰ ਤਿੰਨਾਂ ਦੀਆਂ ਇੰਟਰਚੇਂਜ ਹੋ ਗਈਆਂ ਪੋਜੀਸ਼ਨਸ ਜਦੋਂ ਅਸੀਂ ਆਹ ਬੌਂਡ ਦੇ ਅਰਾਊਂਡ ਰੋਟੇਸ਼ਨ ਕੀਤੀ. ਦੈਨ ਵੀ ਗੋਟ ਦਿਸ. ਹੁਣ ਵੀ ਸੁਪਰ ਇੰਪੋਜ਼ ਨਹੀਂ ਹੋ ਰਿਹਾ ਹੈ ਨਾ. ਸੋ ਜਿੰਨੀ ਦੇਰ ਅਸੀਂ 2 ਬੌਂਡ ਤੋੜ ਕੇ ਇਹਦੇ ਨਹੀਂ ਲਾਉਂਦੇ, ਵੀ ਕੈਨ ਨਾਟ ਸੁਪਰ ਇੰਪੋਜ਼ the second this molecule on the first one. So that is why they are non-superimposable mirror images of each other. ਆਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ 4th one ਨੂੰ away from the observer ਪਕੜ ਕੇ there are 3 groups red, blue and green balls. So ਇਸ ਤਰ੍ਹਾਂ ਬੇਟਾ ਤੁਸੀਂ ਵੀ ਬਣਾ ਕੇ ਦੇਖ ਸਕਦੇ ਹੋ ਇਸ ਤਰ੍ਹਾਂ ਦੇ molecules. Then a molecule is termed as chiral if it has no plane or center of symmetry and is therefore non-superimposable on its mirror image. ਕੱਲ੍ਹ ਪਰਸੋਂ ਆਪਾਂ ਜਿਹੜਾ ਕੀਤਾ ਹੈ ਉਹਦੇ 'ਚ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਇੱਕ ਤਾਂ ਸੀਗੀ ਕਿ the carbon atom should be asymmetric, ਹੈ ਨਾ, ਇੱਕ it should be chiral, ਕਿ ਚਾਰੇ ਗਰੁੱਪਸ ਡਿਫਰੈਂਟ ਹੋਣ, ਜਾਂ ਫਿਰ ਉਹਦੇ 'ਚ ਸੀਗਾ ਕਿ there should be some
डिससिमेट्री इन द मॉलिक्यूल। सो कोई इस तरह का होना चाहिए जिहदे च आपां डबल बॉन्ड लगातार जिहदे सी डाईइनस वाली स्ट्रक्चर देखी सीगी। सो इस तरह ही बाईफिनाइल्स की एक एग्जाम्पल की सी। सो दैट इज़ कंपलसरी कंडीशन होगी कि देयर शुड बी डिससिमेट्री इन द मॉलिक्यूल। फिर अगे तुसीं पढ़ने करैक्टरिस्टिक्स ऑफ एनांशियोमर्स की होंदे ने। एनांशियोमर्स ने जिहड़े मिरर इमेजेस ने एक दूसरे दे। They have identical physical properties such as melting points, boiling points, densities, solubilities, refractive indices. So सब कुछ उन्हां दा physical properties almost same ने except their optical activity. So optical activity एक जे left ਨੂੰ ਘੁਮਾਉਂਦਾ है तो दूसरा right ਵੱਲ ਨੂੰ ਘੁਮਾਉਂਦਾ है ना, clockwise anti clockwise ਦਾ ਹੀ ਫਰਕ है, वो भी physical property है। They have identical chemical properties except in reactions with other optically active compounds. फॉर एग्जाम्पल जिवें दस्सिया होया कि जे असीं लैक्टिक एसिड की रिएक्शन करिए विद एल्कोहल जिहड़ा कि ऑप्टिकली एक्टिव है, आ मॉलिक्यूल दस्सिया होया। सो प्लस वाला लैक्टिक एसिड है जिहड़ा ਉਹਦੀ रिएक्शन विद प्लस सेकेंडरी बुटाइल अल्कोहल विल बी डिफरेंट दैन if negative lactic acid is made to react with this plus secondary butyl chemical reaction ਦਾ फर्क होगा। they have different biological properties। सो बायोलॉजिकल सिस्टम ਦੇ ਵਿੱਚ ਜਿਵੇਂ ਪਲੱਸ ਸ਼ੂਗਰ ਹੈ ਉਹ ਤਾਂ ਯੂਜ਼ ਹੋ ਜਾਂਦੀ ਹੈ ਤੇ ਜਿਹੜੀ ਟਾਰਟੈਰਿਕ ਐਸਿਡ ਕੰਜ਼ਿਊਮ ਕਰਦੇ ਮਾਈਨਸ ਸ਼ੂਗਰ ਹੈ ਜਿਹੜੀ ਉਹ ਨਹੀਂ ਯੂਜ਼ ਹੁੰਦੀ। ਵੈਨ ਇਕੁਅਲ ਕੁਆਂਟੀਟੀਜ਼ ਆਫ ਐਨਾਂਸ਼ੀਓਮਰਸ ਆਰ ਮਿਕਸ ਟੂਗੈਦਰ ਇਟ ਰਿਜ਼ਲਟਸ ਇਨ ਦੀ ਫਾਰਮੇਸ਼ਨ ਆਫ ਆਪਟੀਕਲੀ ਇਨਐਕਟਿਵ ਫਾਰਮ ਕਾਲਡ ਰੈਸਮਿਕ ਮੋਡੀਫਿਕੇਸ਼ਨ ਜਾਂ ਰੈਸਮਿਕ ਮਿਕਸਚਰ ਵੀ ਕਹਿੰਦੇ ਆ। ਜੇ ਦੋਨੋਂ ਕਿਸਮ ਦੇ ਜਿਵੇਂ ਲੈਕਟਿਕ ਐਸਿਡ ਪਲੱਸ ਲੈਕਟਿਕ ਐਸਿਡ ਅਤੇ ਮਾਈਨਸ ਲੈਕਟਿਕ ਐਸਿਡ ਨੂੰ ਦੇ ਕ੍ਰਿਸਟਲਸ ਨੂੰ ਇਕੁਅਲ ਅਮਾਊਂਟ ਲੈ ਕੇ ਉਹਨਾਂ ਦੀ ਮਿਕਸ ਕਰ ਦਈਏ ਤਾਂ ਜਿਹੜਾ ਮਿਕਸਚਰ ਬਣੂਗਾ ਉਹ ਆਪਟੀਕਲੀ ਇਨਐਕਟਿਵ ਹੋ ਜਾਊਗਾ। ਕਿਉਂ? ਕਿਉਂਕਿ ਕੁਛ ਲੈਕਟਿਕ ਐਸਿਡ ਦੇ ਮੋਲੀਕਿਊਲਸ ਨੂੰ ਰਾਈਟ ਸਾਈਡ ਨੂੰ ਲਾਈਟ ਨੂੰ ਰੋਟੇਟ ਕਰਨਗੇ ਅਤੇ ਬਰਾਬਰ ਹੀ ਨੰਬਰ ਪਿਆ ਹੋਇਆ ਲੈਕਟਿਕ ਐਸਿਡ ਮਾਈਨਸ ਵਾਲਿਆਂ ਦਾ ਜਿਹੜੇ ਉਹਨੂੰ ਲੈਫਟ ਨੂੰ ਰੋਟੇਟ ਕਰਨਗੇ। ਸੋ ਨੈਟ ਰਿਜ਼ਲਟ ਇਜ਼ ਕਿ ਦੇਰ ਇਜ਼ ਨੋ optical rotation given by the shown by the sample। तो आ बेटे चार इहदे करैक्टरिस्टिक फिजिकल प्रॉपर्टीज़ तकरीबन सेम होंदियां, केमिकल प्रॉपर्टीज़ भी सेम होंदियां एक्सैप्ट विद द रिएक्शंस विद ऑप्टिकली एक्टिव सबसटेंसिस। बायोलॉजिकल प्रॉपर्टीज़ डिफरेंट होंदियां ते फिर उन्हां दा जिहड़ा इक्वल क्वांटिटीज़ मिक्स करके जिहड़ा मिक्सचर बनदा उहनूं रैसमिक मॉडिफिकेशन कहने हैं। सो दैन कम्स एनांशियोमरिज्म एंड ऑप्टिकल एक्टिविटी। ਇਹ ਵੀ ਬੇਟਾ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਇਫ ਰੈਸਮਿਕ ਮਿਕਸਚਰ ਤੋਂ ਹੀ ਜਿਹੜਾ ਉੱਪਰ ਆਪਾਂ ਪ੍ਰੋਪਰਟੀ ਪੜ੍ਹੀ ਹੈ ਕਿ ਵੀ ਸੇ enantiomers are optically active, they rotate the plane of polarized light, but sometimes if both kinds of molecules are present in the mixture, in the substance, then if they are present in equal numbers they will cancel out each other's rotation, or if one form is quantity of one form is greater than the second one, ਜਿਵੇਂ ਪਲੱਸ ਵਾਲਾ ਜ਼ਿਆਦਾ ਨੈਗੇਟਿਵ ਵਾਲੀ ਘੱਟ ਆ ਤਾਂ ਨੈਟ ਰਿਜ਼ਲਟ ਹੋਊਗਾ ਕਿ ਉਹਦੀ ਪਲੱਸ ਰੋਟੇਸ਼ਨ ਹੋਊਗੀ। ਸੋ ਕਿਉਂਕਿ ਮੋਲੀਕਿਊਲ ਦੇ ਜਿਹੜੀ ਸਬਸਟੈਂਸ ਉਹਦੇ ਵਿੱਚ ਬਹੁਤ ਸਾਰੇ ਮੋਲੀਕਿਊਲਸ ਹੁੰਦੇ ਆ ਅਤੇ ਉਹਨਾਂ ਦੀ ਓਰੀਐਂਟੇਸ਼ਨ ਵੀ ਡਿਫਰੈਂਟ ਹੁੰਦੀ ਹੈ। ਇਟ ਡਿਪੈਂਡਸ ਕਿ ਲਾਈਟ ਹੈ ਜਿਹੜੀ ਉਹ ਕਿੱਧਰਲੇ ਪਾਸੇ ਉਹ ਤੋਂ ਪੈਂਦੀ ਹੈ ਅਤੇ ਰਿਫਲੈਕਟ ਕਿਸ ਤਰ੍ਹਾਂ ਹੁੰਦੀ ਹੈ। ਸੋ ਇਟ ਡਿਪੈਂਡਸ ਅਪੋਨ ਦੇਅਰ ਓਰੀਐਂਟੇਸ਼ਨ ਐਂਡ ਦੇਅਰ ਅਮਾਊਂਟ। ਮੇਜਰ ਤਾਂ ਅਮਾਊਂਟ ਦਾ ਹੀ ਅਸੀਂ ਕਹੀਏ। ਸੋ you'll say this optical inactivity of a substance is basically due to the random distribution of identical molecules which can serve as mirror images of each other। so ਜੇ ਤਾਂ ਬੱਚੇ ਅਲੱਗ-ਅਲੱਗ ਨੇ ਦੋਨੋਂ ਫਾਰਮਸ ਜਿਵੇਂ ਪਲੱਸ ਅਤੇ ਮਾਈਨਸ ਵਾਲੇ ਉਹ 'ਚੋਂ ਕਿਸੇ ਤਰੀਕੇ ਨਾਲ ਜਿਵੇਂ ਸ਼ੁਰੂ ਵਾਲੇ ਪੈਰਾਗ੍ਰਾਫ ਸੀ ਕਿ ਪਾਸਟਰ he picked up different kinds of crystals with the help of magnifying lens for sodium tartrate, so ammonium tartrate ਜਾਂ sodium ammonium tartrate। so ਉਹਨੂੰ ਅਲੱਗ-ਅਲੱਗ ਕਰਕੇ then he dissolved both forms of crystals in water। ਤਾਂ ਦੋਨੋਂ ਐਕਟਿਵ ਸੀਗੇ। ਜਦੋਂ ਉਹਦਾ ਮਿਕਸਚਰ ਸੀ that was inactive। so that is sodium ammonium tartrate ਹੈ ਨਾ, ਸ਼ੁਰੂ ਦੇ ਵਿੱਚ ਲਿਖਿਆ sodium ammonium tartrate। ਉਹਦੇ ਕ੍ਰਿਸਟਲਸ ਪਿਕਅਪ ਕਰਕੇ ਦੋਨੋਂ ਫਿਰ ਉਹਨੂੰ ਡਿਜ਼ੋਲਵ ਕਰਕੇ ਹੀ ਸੈਡ ਕਿ ਬੋਥ ਫਾਰਮਸ ਆਰ ਆਪਟੀਕਲੀ ਐਕਟਿਵ। ਹੁਣ ਤੁਸੀਂ ਦੱਸੋਗੇ ਕਿ ਵਾਈ ਸਮਟਾਈਮਸ ਯੂ ਗੈਟ ਦ ਕੁਐਸਚਨ ਕਿ ਵਾਟ ਇਜ਼ ਦ
major and important condition for showing optical activity by a compound. ਇਹਦੇ ਲਈ ਬੱਚੇ ਤੁਸੀਂ ਆਹ ਫਿਰ ਉਹੀ 3 points 2-3 points, if both the forms are present in equal amounts in the mixture, then they will cancel out each other. So to show optical activity, we require one kind of molecules, one kind of enantiomers of a substance, and that enantiomerism is due to the presence of asymmetric carbon or chiral carbon. So only compounds only having chiral carbon can show optical isomerism or enantiomerism. दूसरे वाला सीगा कि जे डिसमिट्री इस तरह की नहीं है, डिसमिट्री कैन बी ड्यू टू सम डबल बॉन्ड्स प्रेजेंट इन द स्ट्रक्चर ऑफ द मॉलिक्यूल, कि जे इमीजिएट 2 डबल बॉन्ड्स ने ਉਹਦੇ 'ਚ ਵੀ डिसमिट्रिक स्ट्रक्चर हो जाती है. So you'll then say that chirality, non-superimposability of mirror images is also fundamental and sufficient condition for optical activity. So ਇਹੀ ਦੱਸਣਾ ਹੋਏਗਾ ਬੇਟਾ. ਉਹਦੀ ਐਗਜ਼ਾਮਪਲ ਤੁਸੀਂ ਦੇ ਦਿਓਗੇ ਅਲੀਨਸ ਵਾਲੀ ਜਿਹੜੀ ਇੱਕ ਦਿੱਤੀ ਸੀ, ਜਾਂ ਬਾਈਫਿਨਾਈਲ ਵਾਲੀ ਹੈ ਨਾ, ਜਾਂ ਫਿਰ CABCD ਵਾਲਾ ਕੋਈ ਲੈਕਟਿਕ ਐਸਿਡ ਦਾ ਮੋਲੀਕਿਊਲ. ਜਨਰਲੀ ਅਸੀਂ ਲੈਕਟਿਕ ਐਸਿਡ ਦਾ ਹੀ ਸਪੈਸੀਫਾਈ ਕਰਕੇ ਦੱਸਦੇ ਹਾਂ. Then there are certain questions. ਆ ਤਾਂ ਤੁਹਾਨੂੰ ਬਹੁਤ ਸਿੰਪਲ ਪਹਿਲਾਂ ਕਿਹਾ ਹੋਇਆ, classify the following objects as chiral or achiral. ਸ਼ੂ ਤੁਹਾਨੂੰ ਪਤਾ ਹੈ ਕਿ ਇਹਦਾ ਵੀ ਲੈਫਟ ਰਾਈਟ ਹੈ ਜਿਹੜਾ ਅਲੱਗ-ਅਲੱਗ ਸ਼ੇਪ ਹੁੰਦੀ ਹੈ, ਦੇ ਆਰ ਮਿਰਰ ਇਮੇਜਸ ਆਫ ਈਚ ਅਦਰ, ਆਪਟੀਕਲੀ ਐਕਟਿਵ ਕਹੋਗੇ. ਕੱਪ ਦੇ ਹੁੰਦੀ ਹੈ, ਉਹਨੂੰ 2 ਪਾਰਟਸ ਦੇ ਵਿੱਚ ਕੱਟ ਸਕਦੇ ਹੋ, ਸਿਮਟਰੀ ਹੁੰਦੀ ਹੈ ਇਹਦੇ 'ਚ, ਸੋ ਆਪਟੀਕਲੀ ਇਨਐਕਟਿਵ. ਲੈਟਰ ਪੀ ਨੂੰ ਵੀ ਨਹੀਂ ਕੱਟ ਸਕਦੇ ਆਪਾਂ, ਹੈ ਨਾ, ਜੇ ਮਿਰਰ 'ਚ ਦੇਖਾਂਗੇ ਤਾਂ ਕਿਊ ਵਰਗਾ ਦਿਸੂਗਾ. ਸੋ ਦਿਸ ਇਜ਼ ਆਪਟੀਕਲੀ ਐਕਟਿਵ. Then spoon can be cut into 2 equal halves, middle ਚੋਂ ਲਾਈਨ ਖਿੱਚ ਕੇ. ਈਅਰ ਦੋਨੋਂ ਲੈਫਟ ਰਾਈਟ ਅਲੱਗ-ਅਲੱਗ ਹੁੰਦੇ ਹੈ, ਸੋ ਦੇ ਆਰ ਕਹੋਗੇ ਕਿ ਜੇ ਮੋਲੀਕਿਊਲ ਈਅਰ ਵਰਗਾ ਹੋਵੇਗਾ ਤਾਂ ਇਹ ਕਾਇਰਲ ਕਹਿ ਸਕਦੇ ਹਾਂ ਉਹਨੂੰ. Then which of the following molecules are chiral in nature? ਇਹ ਦੇਖਣ ਲਈ ਬੇਟੇ ਕਾਰਬਨ 'ਤੇ ਤੁਸੀਂ ਦੇਖੋਗੇ, ਫੋਰ ਐਗਜ਼ਾਮਪਲ ਦਿਸ ਇਜ਼ ਦ ਸੈਂਟਰਲ ਕਾਰਬਨ. ਹੁਣ ਇਹਨੂੰ 2 CH3 ਲੱਗ ਗਏ, ਜਿੱਥੇ 2 ਇੱਕੋ ਜਿਹੇ ਗਰੁੱਪ ਲੱਗ ਗਏ, ਯੂ ਵਿਲ ਸੇ ਦਿਸ ਇਜ਼ ਨੋਟ chiral carbon. ਸੋ ਆਪਟੀਕਲੀ ਇਨਐਕਟਿਵ ਹੋਊਗੀ ਕਿ 2 ਸਿਮਿਲਰ ਗਰੁੱਪਸ ਹੋ ਗਏ. ਅਗਲੇ ਵਾਲਾ ਸੈਕਿੰਡ ਮੋਲੀਕਿਊਲ CH2OH CHOH CHO. ਹੁਣ ਇਹਦੇ 'ਚ ਸੈਂਟਰ ਵਾਲੀ ਕਾਰਬਨ ਲੋਕੇਟ ਕਰੋਗੇ ਤੁਸੀਂ, ਇਟ ਇਜ਼ ਦਿਸ. ਇਹਨੂੰ ਇੱਕ H ਲੱਗ ਗਿਆ, ਇੱਕ OH ਲੱਗ ਗਿਆ, ਇੱਕ CHO ਲੱਗ ਗਿਆ ਅਤੇ ਇੱਕ CH2. ਦਿਸ ਇਜ਼ ਆਪਟੀਕਲੀ ਐਕਟਿਵ ਜਾਂ ਦਿਸ ਇਜ਼ chiral compound. Then comes the next one. ਇਹਦੇ 'ਚ ਵੀ ਜਿਸ ਤਰ੍ਹਾਂ there are 2 similar groups, this and this. ਇੱਕ ਆਹ ਗਰੁੱਪ ਹੋ ਗਿਆ, ਇੱਕ ਆਹ ਹੋ ਗਿਆ, ਅਤੇ ਆਹ ਕਾਰਬਨ ਦੀ ਗੱਲ ਕਰ ਰਹੇ ਹਾਂ ਆਪਾਂ. So because these 2 groups are same, so this is optically inactive. This is not chiral carbon. Then next one CH3 CH2 CH CH3 ਹੁਣ ਫਿਰ 2 ਗਰੁੱਪ ਸੇਮ ਹੋ ਗਏ, they are same, so this is not optically active. Then in the next example CHCl CH3, this is the asymmetric carbon. ਇੱਕ ਗਰੁੱਪ ਬੈਂਜ਼ੀਨ ਵਾਲਾ ਹੋ ਗਿਆ, ਇੱਕ H ਹੋ ਗਿਆ, ਇੱਕ Cl ਹੋ ਗਿਆ ਅਤੇ CH3. this is optically active. this is achiral carbon. Then the next one is 6th part. ਇਹਦੇ 'ਚ ਬੇਟਾ CH2 NH2 COOH. ਹੁਣ ਇਹਦੇ 'ਚ ਸੈਂਟਰਲ ਐਟਮ ਜਿਹੜਾ ਨਾਈਟ੍ਰੋਜਨ ਹੋ ਗਈ, ਕਿਉਂਕਿ ਇਹਨੂੰ 2 ਹਾਈਡਰੋਜਨਸ ਲੱਗੀਆਂ ਹੋਈਆਂ, ਸੇਮ ਗਰੁੱਪਸ ਹੋ ਗਏ, ਇੱਕ CH3 ਹੋ ਗਿਆ, ਇੱਕ COH ਹੋ ਗਿਆ, ਪਰ ਆਹ 2 ਸੇਮ ਹੈ. ਸੋ ਦਿਸ ਇਜ਼ achiral ਨਾਈਟ੍ਰੋਜਨ, ਸੈਂਟਰਲ ਐਟਮ ਇਜ਼ achiral, ਸੋ ਆਪਟੀਕਲੀ ਐਕਟਿਵ ਨਹੀਂ ਹੈ. ਦਿਸ ਇਜ਼ ਨੋਟ ਆਪਟੀਕਲੀ ਐਕਟਿਵ. ਦੈਨ ਕਮਿੰਗ ਟੂ ਦ ਨੈਕਸਟ ਪਾਰਟ CH3 CH2 4 times CH3, ਮਤਲਬ ਸਟ੍ਰੇਟ ਲਾਈਨ ਹੈ, CH2 ਕਰਕੇ 6 ਕਾਰਬਨਸ ਵਾਲੀ ਚੇਨ ਹੈ. ਹੁਣ ਬੇਟੇ ਇਹ ਵੀ ਨਹੀਂ ਹੋਊਗਾ, ਕਿਉਂਕਿ ਜਿਹੜਾ ਵੀ ਕਾਰਬਨ ਮਿਡਲ ਵਾਲਾ ਕੋਈ ਲਵਾਂਗੇ ਤਾਂ ਉਹ CH2 2 ਹਾਈਡਰੋਜਨਸ ਲੱਗੇ ਹੋਣਗੇ, ਜਿਹੜੀ ਵੀ ਕਾਰਬਨ ਦੂਜੀ ਤੀਜੀ ਚੌਥੀ ਪੰਜਵੀਂ ਲਵਾਂਗੇ, ਸੋ ਦਿਸ ਇਜ਼ ਆਪਟੀਕਲੀ ਇਨਐਕਟਿਵ, ਇਹ ਕਾਇਰਲ ਹੋ ਗਿਆ. ਦੈਨ ਫॉर ਦਿਸ we are talking here about this carbon.
ਸੋ ਇਹਦੇ 'ਚ 2 CH3 ਹੋ ਗਏ, ਇਹਦੇ 'ਚ ਵੀ ਕਿਉਂਕਿ ਇੱਕ CH3 ਆ ਹੋ ਗਿਆ, ਇੱਕ ਆ ਹੋ ਗਿਆ। ਸੋ ਦਿਸ ਇਜ਼ ਆਪਟੀਕਲੀ ਇਨਐਕਟਿਵ। ਅਤੇ ਬਾਕੀ ਦੇ ਬੇਟੇ ਜਿਹੜੇ ਹੋਣਗੇ ਤੁਸੀਂ ਆਪਣੇ ਆਪ ਦੇਖੋਗੇ।